मैं काचे पा के पे जा रही थी कि मेरा गिट्टा मरोड़िया गया। गिट्टा तो मैं चक के दवा दव नवा पा लिया, लेकिन मेरी जुत्ती की हालत काफी खराब हो गई। अब वीडियो ਦੇ ਵਿੱਚ ਤੇ ਗਿੱਟਾ ਮਰੋੜਨ ਦੀ ਮੈਂ ਐਕਟਿੰਗ ਕਰ ਰਹੀ ਹਾਂ, ਲੇਕਿਨ ਹੋਇਆ ਮੇਰੇ ਨਾਲ ਅਸਲ 'ਚ ਇਦਾਂ ਹੀ ਸੀ। ਮੈਂ ਕੱਚੇ ਰਸਤੇ ਤੋਂ ਜਾ ਰਹੀ ਸੀ ਤੇ ਹੀਲ ਦਾ ਨੀਚੇ ਵਾਲਾ ਹਿੱਸਾ ਕੱਚੇ 'ਚ ਹੀ ਫਸ ਗਿਆ। ਇਸ ਤੋਂ ਪਹਿਲੇ ਕੱਚੇ ਦੇ ਡਾਕੂ ਨੇ ਮੈਂ ਉੱਥੋਂ ਨਿਕਲਣ ਦੀ ਕੀਤੀ। ਮੈਂ ਕਿਹਾ ਜੁੱਤੀ ਤਾਂ ਫਿਕਸ ਹੋਈ ਜਾਏਗੀ, ਮੈਂ ਨਾ ਫੜੀ ਜਾਵਾਂ। ਇਸ ਜੁੱਤੀ ਨੂੰ ਫਿਕਸ ਕਰਨ ਦਾ ਆਈਡੀਆ ਮੈਨੂੰ ਸਰਾਂ ਨੇ ਦਿੱਤਾ। ਇਹਨੇ ਸਰਹਾਨ ਦੇ ਕੋਈ ਟੁਆਇਜ਼ ਦੇ ਪਾਰਟਸ ਲੈ ਲਏ ਤੇ ਕਹਿੰਦੀ ਇਹਨਾਂ ਨੂੰ ਇਹਦੇ ਉੱਪਰ ਚੜਾ ਦਿੰਦੇ ਆ ਤੇ ਜੁੱਤੀ ਫਿਕਸ ਹੋ ਜਾਏਗੀ। ਹੋਇਆ ਇਦਾਂ, ਉਹ ਜੁੱਤੀ ਐਸੀ ਫਿਕਸ ਹੋਈ ਕਿ ਪਹਿਲੇ ਨਾਲੋਂ ਵੀ ਜ਼ਿਆਦਾ ਕੰਫਰਟੇਬਲ ਤੇ ਸਟੇਬਲ ਹੋ ਗਈ। ਅੱਗੇ ਤਾਂ ਕੋਈ ਚਾਂਸ ਸੀਗਾ ਕਿ ਮੈਂ ਇਸ ਜੁੱਤੀ ਨੂੰ ਡਿਸਕਾਰਡ ਕਰਦਾ, ਲੇਕਿਨ ਹੁਣ ਉਹ ਵੀ ਖਤਮ ਹੋ ਗਿਆ। ਜਿਹੜੇ ਹੁਣ ਕਮੈਂਟ 'ਚ ਕਹਿੰਦੇ ਨੇ ਤੁਸੀਂ ਕਿ ਇੱਕ ਜੁੱਤੀ ਪਾਈ ਰੱਖਦੇ ਹੋ, ਤੁਸੀਂ ਹੁਣ ਆਪਣੀ ਖੈਰ ਬਣਾਓ। ਮੈਂ ਇਸ ਜੁੱਤੀ ਨੂੰ ਨਹੀਂ ਸਿੱਟਣਾ, ਤੁਸੀਂ ਜੋ ਮਰਜ਼ੀ ਕਹੋ।